ਕਰਫਿਊ ਦੇ ਕਾਰਨ ਜਿੱਥੇ ਇੱਕ ਪਾਸੇ ਆਮ ਜਨ ਜੀਵਨ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ, ਉੱਥੇ ਹੀ ਦੂਜੇ ਪਾਸੇ ਨਸ਼ੇ ਦੇ ਆਦੀਆਂ ਨੂੰ ਨਸ਼ਾ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਨਸ਼ਾ ਛੁਡਾਉਣ ਕੇਂਦਰਾਂ ਦਾ ਰੁਖ ਕਰ ਰਹੇ ਨੇ। ਸਿਹਤ ਮਹਿਕਮੇ ਦੇ ਅੰਕੜਿਆਂ ਦੇ ਮੁਤਾਬਕ ਪੰਜਾਬ ਦੇ ਵਿੱਚ ਬੀਤੇ 42 ਦਿਨਾਂ ਦੇ ਵਿੱਚ 3000 ਤੋਂ ਵੱਧ ਲੋਕ ਨਸ਼ਾ ਤਿਆਗਣ ਦੇ ਲਈ ਆਪਣੇ ਆਪ ਨੂੰ ਰਜਿਸਟਰ ਕਰਵਾ ਚੁੱਕੇ ਨੇ। ਸਰਕਾਰੀ ਅੰਕੜਿਆਂ ਤੋਂ ਇਲਾਵਾ ਜੇਕਰ ਨਿੱਜੀ ਨਸ਼ਾ ਛੁਡਾਓ ਕੇਂਦਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਵੱਡੀ ਤਾਦਾਦ ਦੇ ਵਿੱਚ ਮਰੀਜ਼ ਪਹੁੰਚ ਰਹੇ ਨੇ, ਖਾਸ ਕਰਕੇ ਲੁਧਿਆਣਾ ਦੇ ਵਿੱਚ। ਅਸੀਂ ਜਦੋਂ ਨਸ਼ੇ ਦੇ ਆਦੀ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਰਫਿਊ ਦੇ ਕਾਰਨ ਉਹਨਾਂ ਨੂੰ ਨਸ਼ਾ ਨਹੀਂ ਮਿਲ ਰਿਹਾ ਸੀ ਅਤੇ ਪਰਿਵਾਰ 'ਚ ਰਹਿਣ ਕਰਕੇ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਹੁਣ ਨਸ਼ਾ ਤਿਆਗ ਦੇਣਾ ਚਾਹੀਦਾ ਹੈ, ਜਿਸ ਕਰਕੇ ਉਹਨਾਂ ਨੇ ਨਸ਼ਾ ਛੱਡਣ ਦਾ ਫੈਸਲਾ ਲਿਆ। ਹਾਲਾਂਕਿ ਉਹਨਾਂ ਨੇ ਗੱਲਾਂ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਕਰਫਿਊ ਤੋਂ ਪਹਿਲਾਂ ਵੀ ਉਹਨਾਂ ਨੂੰ ਆਸਾਨੀ ਦੇ ਨਾਲ ਨਸ਼ਾ ਮੁਹੱਈਆ ਹੋ ਜਾਂਦਾ ਸੀ। ਅਤੇ ਨਸ਼ੇ ਦਾ ਔਖਾ ਹੀ ਬਹੁਤ ਸੀਗਾ, ਹੁਣ ਇੱਕ ਤਾਂ ਮਹਿੰਗਾ ਨਸ਼ਾ ਬਹੁਤ ਹੋ ਗਿਆ ਅਤੇ ਘਰ ਪਰਿਵਾਰ ਵੀ ਔਖਾ ਹੁੰਦਾ, ਹੁਣ ਨਸ਼ਾ ਇੱਕ ਤਾਂ ਉਹਨੂੰ ਕੁਛ ਸਾਧਨ ਹੈਗਾ, ਕੰਮ ਕਾਰ ਵੀ ਘੱਟ ਆ, ਅਤੇ ਉਹਦੇ ਕਰਕੇ ਫਿਰ ਔਖਾ ਪਿਆ ਸਾਨੂੰ ਵੀ ਮਨ 'ਚ ਆਇਆ ਵੀ ਛੱਡ ਦੇ, ਵੀ ਛੱਡਣਾ ਬਿਹਤਰ ਆ ਹੁਣ। ਚਲੋ ਇੱਥੇ ਬਾਲੀਆ ਸਾਹਿਬ ਦਾ ਹੋਸਪਿਟਲ ਆ, ਸਾਨੂੰ ਪਤਾ ਨਜ਼ਦੀਕ ਹੈ ਸਾਡਾ ਪਿੰਡ, ਅਤੇ ਉਹਦੇ ਕਰਕੇ ਸਹੂਲਤ ਵਧੀਆ, ਇੱਥੇ ਸਾਨੂੰ ਕੋਈ ਤਕਲੀਫ ਨਹੀਂ ਹੈਗੀ, ਵਧੀਆ ਦਵਾਈ ਬੂਟੀ ਦਿੰਦੇ ਆ ਅਤੇ ਜੋਗਾ ਜਾਗਾ ਕਰਵਾਉਂਦੇ ਆ ਸਾਨੂੰ ਵਧੀਆ, ਅਤੇ ਘਰ ਵੀ ਅਸੀਂ ਵਰਜਿਸ਼ ਕਰਦੇ ਰਹਿੰਦੇ ਹਾਂ, ਉਹਦੇ ਕਾਰਨ ਸਾਨੂੰ ਕੋਈ ਐਡੀ ਜ਼ਿਆਦਾ ਤਕਲੀਫ ਨਹੀਂ ਹੈਗੀ। ਪਰਿਵਾਰ ਦਾ ਕਿੱਦਾਂ ਸਹਿਯੋਗ ਹੈ, ਪਰਿਵਾਰ ਦਾ ਪ੍ਰੈਸ਼ਰ ਦਾ ਨਹੀਂ ਸਹਿਯੋਗ ਆ ਜੀ, ਹੁਣ ਸਾਨੂੰ ਵੀ ਛੱਡੋ, ਹਾਂਜੀ ਛੱਡਣ ਸਾਡੇ ਨਾਲ ਨੇ ਪਰਿਵਾਰ, ਵੀ ਕੋਈ ਗੱਲ ਨਹੀਂ ਤੁਹਾਡੇ ਨਾਲ ਆ ਜੀ ਵੀ ਛੱਡੋ। ਦਾਦਾ ਜੀ ਠੇਕੇ ਦੇ ਮਿਲ ਜਾਂਦੇ, ਘਰ ਦਾ ਠੇਕੇ ਖੁੱਲ੍ਹੇ ਪਏ ਆ ਪਿੰਡਾਂ ਵਿੱਚ, ਸਾਡਾ ਡੀਲਰ ਹੈਗਾ ਜੀ, ਕੁਛ ਬੰਦੇ ਵੇਚੀ ਜਾਂਦੇ ਜੀ, ਇਹ ਕੰਮ ਕਰਦੇ ਜੀ। ਪਰ ਜਗ੍ਹਾ ਜਗ੍ਹਾ ਨਾਕੇ ਲੱਗੇ ਹੁੰਦੇ ਪੁਲਿਸ ਦੇ, ਫਿਰ ਵੀ ਤੁਹਾਨੂੰ ਨਸ਼ਾ ਤੁਹਾਨੂੰ ਮਿਲ ਜਾਂਦਾ ਸਾਨੂੰ? ਨਹੀਂ ਜੀ ਕੁਛ ਨਹੀਂ, ਝੂਠ ਹੈ ਤਾਂ ਦਾ ਵੀ ਨਹੀਂ ਇੱਦਾਂ ਜੀ, ਨਿਕਲੇ ਜਾਂਦੇ ਜੀ ਡੀਲਰ, ਵਿੱਚ ਨਾਲੇ ਮਿਲੇ ਹੁੰਦੇ ਜੀ ਕੁਛ ਬੰਦੇ, ਪੁਲਿਸ ਨਾਲ ਵੀ ਮਿਲੇ ਹੁੰਦੇ ਨੇ। ਹਾਂਜੀ ਆਸਾਨੀ ਨਾਲ ਮਿਲ ਜਾਂਦਾ ਨਸ਼ਾ? ਹਾਂਜੀ ਮਿਲ ਜਾਂਦਾ ਜੀ। ਕੋਈ ਦਿੱਕਤ ਤਾਂ ਨਹੀਂ ਹੋਈ ਕਦੇ ਤੁਹਾਨੂੰ ਨਸ਼ੇ ਲੈਣ? ਨਹੀਂ ਹੁਣ ਲੋਕਡਾਊਨ ਕਰਕੇ ਤਾਂ ਦਿੱਕਤ ਆਈ, ਪਹਿਲਾਂ ਤਾਂ ਨਹੀਂ ਕੋਈ ਦਿੱਕਤ ਹੋਈ? ਨਹੀਂ ਵਧੀਆ ਜੀ, ਉਰੇ ਹਸਪਤਾਲ ਵਧੀਆ ਵਾ, ਗੁਰੂ ਨਾਨਕ ਹਸਪਤਾਲ, ਇੱਥੇ ਵਧੀਆ ਇਲਾਜ ਕੀਤਾ ਜਾਂਦਾ ਜੀ, ਉਹ ਆਪਾਂ ਹਰ ਘੁੰਮ ਨਸ਼ਾ ਕਹਿੰਦੇ ਜੀ ਛੱਡਣਾ ਚਾਹੀਦਾ, ਬਹੁਤ ਮਹਿੰਗਾ ਵਾ, ਮਿਲ ਨਹੀਂ ਰਿਹਾ, ਕਿੰਨੀ ਤਕਲੀਫ ਹੁੰਦੀ ਆ, ਇਸ ਕਰਕੇ ਉਰੇ ਆਉਣਾ ਚਾਹੀਦਾ ਜ਼ਰੂਰ, ਵਧੀਆ ਹਸਪਤਾਲ ਆ ਜੀ, ਬਹੁਤ ਵਧੀਆ। ਕੀ ਲੱਗਦਾ ਕਿ ਜਿੱਦਾਂ ਹੁਣ ਨਸ਼ਾ ਘਰਾਂ ਦੇ ਘਰ ਉਜਾੜ ਦਿੰਦਾ, ਲੱਗਦਾ ਕਿ ਸਾਰਿਆਂ ਨੂੰ ਮਨ ਬਣਾਉਣਾ ਚਾਹੀਦਾ ਜੇ ਨਸ਼ੇ ਕਰਦੇ ਨੇ ਵੀ ਛੱਡਿਆ ਜਾਵੇ, ਤਾਂ ਕਿੰਨਾ ਔਖਾ ਹੈ ਜੇ ਪ੍ਰੋਸੈਸ, ਜੇ ਬੰਦਾ ਹੌਸਲਾ ਬੁਲੰਦ ਹੋਵੇ, ਜਜ਼ਬਾ ਹੋਵੇ ਤਾਂ ਛੱਡਿਆ ਜਾ ਸਕਦਾ? ਹਾਂਜੀ ਜ਼ਰੂਰ ਹੋਣਾ ਚਾਹੀਦਾ, ਫਿਰ ਬਾਹਲਾ ਤਾਂ ਲੱਗਦਾ ਜੀ, ਮਹੀਨਾ ਕੁ ਹੋਇਆ ਮੈਨੂੰ ਵੀ ਆਉਂਦੇ ਜੀ, ਠੀਕ ਵਧੀਆ ਜੀ। ਸਰ ਮੈਂਟਲੀ ਦੇ ਲਈ ਤਾਂ ਦੇਖੋ ਆਯੁਰਵੇਦ ਦੇ ਵਿੱਚ ਅਸੀਂ ਸਵਸਥ ਰਹਿਤ ਦਾ ਪਾਲਣ ਦੱਸਦੇ ਹਾਂ, ਜਿਹਦੇ ਵਿੱਚ ਰਿਤੂ ਜਿਹੜੀ ਸਾਡੇ ਸੀਜ਼ਨਲ ਚੇਂਜਿਸ ਹੋ ਰਹੇ ਆ ਉਹਦੇ ਹਿਸਾਬ ਦੀ ਡਾਇਟ ਵਗੈਰਾ ਦੱਸੀ ਜਾਂਦੀ, ਪਲੱਸ ਪੇਸ਼ੈਂਟ ਨੂੰ ਅਸੀਂ ਪ੍ਰਾਣਾਯਾਮ ਵਗੈਰਾ ਜੋ ਯੋਗਾ ਥੈਰੇਪੀ ਹੈ, ਮੈਡੀਟੇਸ਼ਨ, ਉਹ ਕਰਦੇ ਹਾਂ। ਇਨੀਸ਼ੀਅਲ ਫੇਸ 'ਚ ਜਦ ਪੇਸ਼ੈਂਟ ਦੇ ਵਿਦਰੋਲ ਸਿਮਟਮਸ ਆ ਰਹੇ ਨੇ, ਜਦ ਉਹਨੂੰ ਨਸ਼ੇ ਦੀ ਤੋੜ ਲੱਗਦੀ ਹੈ, ਤਦ ਅਸੀਂ ਉੱਥੇ ਥੋੜ੍ਹੇ ਜਿਹੇ ਪੰਚਕਰਮਾਂ ਦੇ ਪ੍ਰੋਸੀਜਰਸ ਜਿਵੇਂ ਸ਼ਿਰੋਧਾਰਾ ਹੋ ਗਿਆ ਜਾਂ ਮੈਡੀਟੇਸ਼ਨ ਤਕਰ ਵਗੈਰਾ ਦਾ, ਉਹਦਾ ਵੀ ਸੇਵਨ ਕਰਵਾਉਂਦੇ ਹਾਂ। ਔਰ ਸਾਡੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੋ ਨੇ ਪੱਟੀ ਵਾਲੇ, ਇਹਨਾਂ ਨੇ ਆਪਣੀ ਆਯੁਰਵੇਦਿਕ ਦਵਾਈਆਂ ਦੀ ਸਪੈਸ਼ਲ ਫਾਰਮੂਲੇਸ਼ਨ ਬਣਾਈ ਹੋਈ ਹੈ ਜੋ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ। ਤਾਂ ਇਨੀਸ਼ੀਅਲ ਫੇਸ 'ਚ ਅਸੀਂ ਪੇਸ਼ੈਂਟ ਨੂੰ 3 ਜਾਂ 4 ਦਿਨ ਡਿਪੈਂਡਿੰਗ ਅਪੋਨ ਦਾ ਸਿਮਟਮਸ ਉਹਨੂੰ ਆਪਣੇ ਹੋਸਪਿਟਲ ਦੇ ਵਿੱਚ ਐਡਮਿਟ ਕਰਦੇ ਹਾਂ, ਜਦ ਤੱਕ ਉਹਦਾ ਡਿਪਰੈਸ਼ਨ ਦਾ ਟ੍ਰੀਟਮੈਂਟ, ਉਹਨੂੰ ਸਾਈਕੋਲੋਜੀਕਲ ਟ੍ਰੀਟਮੈਂਟ, ਮਨੋਵਿਗਿਆਨ ਦੇ ਡਾਕਟਰਸ ਜਿਹੜੇ ਹੈਗੇ ਆ, ਪ੍ਰਾਣਾਯਾਮ ਵਗੈਰਾ ਕਰਵਾ ਕੇ ਅਸੀਂ ਇਹ ਸਭ ਕਰਦੇ ਹਾਂ। ਮੈਂ ਡਾਕਟਰ ਇਕਬਾਲ ਸਿੰਘ ਵਾਲੀਆ ਪੱਟੀ ਵਾਲੇ, ਜਨਰਲ ਸੈਕਟਰੀ ਗੁਰੂ ਨਾਨਕ ਐਜੂਕੇਸ਼ਨ ਚੈਰੀਟੇਬਲ ਸੁਸਾਇਟੀ, ਸੁਸਾਇਟੀ ਦੇ ਅਧੀਨ ਸਾਡੇ ਕੋਲ ਗੁਰੂ ਨਾਨਕ ਆਯੁਰਵੈਦਿਕ ਮੈਡੀਕਲ ਕਾਲਜ ਐਂਡ ਰਿਸਰਚ ਇੰਸਟੀਟਿਊਟ ਚੱਲ ਰਿਹਾ, ਜਿਹਦੇ ਵਿੱਚ BMS ਡਿਗਰੀ ਪ੍ਰਦਾਨ ਕੀਤੀ ਜਾਂਦੀ ਹੈ। ਦੂਜਾ ਸਾਡਾ ਗੁਰੂ ਨਾਨਕ ਕਾਲਜ ਆਫ ਨਰਸਿੰਗ, ਜਿਹਦੇ ਵਿੱਚ GNM BSc ਨਰਸਿੰਗ ਪੋਸਟ ਬੇਸਿਕ ਦੀਆਂ ਡਿਗਰੀਆਂ ਪ੍ਰਦਾਨ ਕੀਤੀਆਂ ਜਾਂਦੀਆਂ। ਤੀਜਾ ਕਾਲਜ ਸਾਡਾ ਇਹਦੇ ਅੰਦਰ ਚੱਲ ਰਿਹਾ ਗੁਰੂ ਨਾਨਕ ਕਾਲਜ ਆਫ ਐਜੂਕੇਸ਼ਨ, ਜਿਹਦੇ ਅੰਦਰ BEd MEd ਦੀ ਡਿਗਰੀ ਪ੍ਰਦਾਨ ਕੀਤੀ ਜਾਂਦੀ ਹੈ। ਅਤੇ 100 ਬੈਡਡ ਹੋਸਪਿਟਲ ਸਾਡਾ ਗੁਰੂ ਨਾਨਕ ਚੈਰੀਟੇਬਲ ਹੋਸਪਿਟਲ ਜੋ ਕਿ ਡੇਲੋ ਦੇ ਵਿੱਚ ਸਥਿਤ ਹੈ, ਇੱਥੇ ਅਸੀਂ ਚੈਰੀਟੇਬਲ ਰੇਟਸ 'ਤੇ ਜਿਹੜੇ ਪੇਸ਼ੈਂਟ ਨੂੰ ਟ੍ਰੀਟ ਕਰਦੇ ਹਾਂ। ਇੱਥੇ ਐਲੋਪੈਥੀ ਦੇ ਨਾਲ ਨਾਲ ਆਯੁਰਵੇਦ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ, ਅਤੇ ਜ਼ਿਆਦਾਤਰ ਦਵਾਈਆਂ ਜਿਹੜੀਆਂ ਹੈਗੀਆਂ ਸਾਡੀਆਂ ਹੀ ਮੈਨੂਫੈਕਚਰਿੰਗ ਕੀਤੀਆਂ ਹੋਈਆਂ, ਜੋ ਕਿ ਬਲਵੰਤ ਡਰੱਗ ਫਾਰਮਾ ਦੇ ਨਾਂ 'ਤੇ ਸਾਡੀ ਫਾਰਮੇਸੀ ਹੈ, GMP ਅਪਰੂਵਡ ਹੈ, ਉਹਦੇ ਰਾਹੀਂ ਜੋ ਦਵਾ ਤਿਆਰ ਕੀਤੀਆਂ ਹੋਈਆਂ ਦਵਾਈਆਂ ਜ਼ਿਆਦਾ ਅਸੀਂ ਯੂਜ਼ ਕਰਦੇ ਹਾਂ, ਕਿਉਂਕਿ ਸਾਨੂੰ ਆਪਣੀਆਂ ਦਵਾਈਆਂ 'ਤੇ ਜ਼ਿਆਦਾ ਫੇਥ ਹੈ। ਬਾਕੀ ਆਯੁਰਵੇਦ ਦਵਾਈਆਂ ਅਸੀਂ ਬਾਹਰਲੀ ਮੈਨੂਫੈਕਚਰ ਕੰਪਨੀਆਂ ਤੋਂ ਵੀ ਪਰਚੇਸ ਕਰਦੇ ਹਾਂ, ਅਤੇ ਜਿਹੜੀ ਸਾਡੀ ਮੈਨੂਫੈਕਚਰਿੰਗ ਨਸ਼ੇ ਦੇ ਉੱਤੇ ਹੈਗੀ ਖਾਸ ਤੌਰ 'ਤੇ, ਉਹਨੂੰ ਅਸੀਂ ਜ਼ਿਆਦਾ ਪ੍ਰਬਲਿਤ ਕਰਦੇ ਹਾਂ, ਉਹ ਸਾਡੀ ਬੜੀ ਕਾਰਗਰ ਹੈਗੀ ਹੈ। ਜਦੋਂ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ, ਜਿਹੜਾ ਪੇਸ਼ੈਂਟ ਕਿਸੇ ਵੀ ਤਰ੍ਹਾਂ ਦਾ ਨਸ਼ਾ ਲੈਂਦਾ ਹੋਵੇ, ਉਹ ਘੱਟੋ ਘੱਟ 3 ਹਫ਼ਤਿਆਂ ਦੇ ਵਿੱਚ ਵਿੱਚ ਆਪਣਾ ਰਿਕਵਰੀ ਪਾ ਜਾਂਦਾ ਹੈ ਅਤੇ ਆਪਣੇ ਪੈਰਾਂ 'ਤੇ ਤੰਦਰੁਸਤ ਹੋ ਕੇ ਖੜ੍ਹਾ ਹੋ ਜਾਂਦਾ, ਨਸ਼ੇ ਤੋਂ ਰਹਿਤ ਹੋ ਜਾਂਦਾ।
ਸਰ ਇਸ ਲੋਕਡਾਊਨ ਦੇ ਦੌਰਾਨ ਕੀ ਲੱਗਦਾ ਕਿ ਮਰੀਜ਼ਾਂ ਦੀ ਤਦਾਦ ਵਧੀ ਹੈ ਨਸ਼ੇ ਛੁਡਾਉਣ? ਹਾਂਜੀ ਦੇਖੋ, ਕਿਉਂਕਿ ਪੰਜਾਬ ਦੇ ਵਿੱਚ ਲੋਕਡਾਊਨ ਦੇ ਦੌਰਾਨ ਪੰਜਾਬ ਸਰਕਾਰ ਨੇ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ 'ਤੇ ਪੂਰੀ ਨਕੇਲ ਪਾਈ ਹੈ, ਅਤੇ ਜਿਸ ਦਾ ਉਹਨਾਂ ਤਾਦਾਦ ਵਧੀ ਹੈ ਉਸ ਨਾਲ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਵਿਕਣਾ ਹੀ ਬੰਦ ਹੋ ਗਿਆ। ਪੰਜਾਬ ਦੀ ਜਿਹੜੀ ਸਰਕਾਰ ਆ ਉਸਨੇ ਇਸ 'ਤੇ ਜਿੱਤ ਪ੍ਰਾਪਤ ਕੀਤੀ ਹੈ, ਇਹ ਸ਼ਲਾਘਾਯੋਗ ਹੈ। ਅਤੇ ਅਸੀਂ ਵੀ ਬੀਂਗ ਅ ਸੁਸਾਇਟੀ ਦਾ ਪਾਰਟ ਹੋਣ ਕਰਕੇ ਅਸੀਂ ਉਸ ਚੀਜ਼ ਨੂੰ ਲੋਕਾਂ ਦੀ ਇਸ ਦਿੱਕਤ ਨੂੰ ਦੇਖਦੇ ਹੋਏ ਲੋਕਾਂ ਨੂੰ ਸਹਿਯੋਗ ਦਿੱਤਾ, ਤਾਂ ਕਿ ਜਿਹੜੇ ਹੁਣ ਲੋਕ ਆਪਣਾ ਨਸ਼ਾ ਨਾ ਮਿਲਣ ਕਰਕੇ ਮਨ ਬਣਾ ਲਿਆ ਸੀਗਾ ਉਹਨਾਂ ਨੂੰ ਉਸ ਤੋਂ ਬਾਹਰ ਕੱਢਿਆ ਜਾ ਸਕੇ। ਫਿਰ ਸਾਡੀ ਸੰਸਥਾ ਅੱਗੇ ਆਈ, ਉਹਨਾਂ ਨੂੰ ਫਰੀ ਆ ਲੋਕਡਾਊਨ ਦੇ ਦੌਰਾਨ ਅਸੀਂ ਫਰੀ ਇਲਾਜ ਦਿੱਤਾ, ਤਾਂ ਕਿ ਉਹ ਪੇਸ਼ੈਂਟ ਹੌਲੀ ਹੌਲੀ ਇਸ ਚੀਜ਼ ਦਾ ਲੋਕਡਾਊਨ ਦਾ ਜਿਹੜਾ ਨਸ਼ਾ ਨਾ ਮਿਲਣਾ ਉਹਨਾਂ ਦਾ ਬੈਨੀਫਿਟ ਹੋ ਸਕੇ, ਜਲਦੀ ਉਸ ਚੀਜ਼ ਤੋਂ ਰਿਕਵਰ ਹੋ ਸਕੇ। ਲੁਧਿਆਣਾ ਤੋਂ ਕੁਲਬੀਰ ਰਾਏ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ NRI।